ਦਾ ਸ਼ਿੰਗਾਰ ਤੀਆਂ ਦਾ ਇਹ ਵੰਗਾ ਨੇ ਦਾਤੀਆਂ ਦਾ ਇਹ ਵੰਗਾ ਸ਼ਿੰਗਾਰ ਤੀਆਂ ਦਾ ਇਹ ਵੰਗਾ ਨੇ ਦਾਤੀਆਂ ਦਾ ਵਿੱਚ ਸ਼ਗਨਾ ਦੇ ਚਾਈ ਚਾਈ ਵਿੱਚ ਸ਼ਗਨਾ ਦੇ ਚਾਈ ਚਾਈ ਮੈਂ ਬਾਬਲ ਤੋਂ ਦਾ ਵੀ ਰਿਸ਼ਤਾ ਟੁੱਟ ਗਿਆ। ਪ੍ਰੀਤ ਦਾ ਰਿਸ਼ਤਾ ਟੁੱਟ ਗਿਆ, ਪਰ ਤੈਨੂੰ ਇਹਨਾਂ ਸਾਰੀਆਂ ਗੱਲਾਂ ਦਾ ਕਿਵੇਂ ਪਤਾ ਲੱਗ ਜਾਂਦਾ? ਮੇਰੇ ਦਿਲ ਵਿੱਚ ਕੀ ਹੈ ਮੰਮੀ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਤੁਹਾਨੂੰ ਸੱਚ ਦੱਸਾਂ ਤਾਂ ਮੈਂ ਪੱਕਾ ਫੈਸਲਾ ਕਰ ਲਿਆ ਸੀ ਕਿ ਮੈਂ ਕਦੇ ਵੀ ਵਿਆਹ ਨਹੀਂ ਕਰਵਾਉਣਾ। ਧਰਮ ਸਿਆਹ ਧਰਮ ਸਿਆਹ ਤੂੰ ਬੋਲਦਾ ਕਿਉਂ ਨਹੀਂ? ਗੁਰਮੀਤ, ਮੈਂ ਇਹਦੇ ਨਾਲ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਸੱਚ ਕਹਿ ਰਿਹਾ ਧਰਮ ਸਿੰਘ, ਜੋ ਸਲੂਕ ਮੈਂ ਤੇਰੇ ਨਾਲ ਕੀਤਾ ਹੈ ਉਹਨੂੰ ਦੇਖਦੇ ਹੋਏ ਤਾਂ ਤੇਰਾ ਮੇਰੇ ਨਾਲ ਗੱਲ ਕਰਨਾ ਬਣਦਾ ਹੀ ਨਹੀਂ। ਮੇਰੀ ਵੀ ਹਿੰਮਤ ਨਹੀਂ ਸੀ ਹੋ ਰਹੀ ਤੇਰੇ ਕੋਲ ਆਉਂਦੀ। ਸੋਚਦਾ ਸੀ ਕਿਹੜੇ ਮੂੰਹ ਨਾਲ ਗੱਲ ਕਰਾਂਗਾ। ਬੜੀ ਹਿੰਮਤ ਕਰਕੇ ਆਇਆ ਮੇਰੇ ਯਾਰ, ਮੈਨੂੰ ਨਿਰਾਸ਼ ਨਾ ਕਰੀ। ਨਿਰਾਸ਼ ਤਾਂ ਮੈਨੂੰ ਤੂੰ ਕੀਤਾ ਬਦਰਾਜ, ਯਾਦ ਕਰ ਜਿਹੜਾ ਉਹ ਦਿਨ ਅਸੀਂ ਕਿੰਨੀਆਂ ਸਲਾਹਾਂ ਕਰਿਆ ਕਰਦੇ ਸੀ। ਗੁਆਂਢੀ ਹੁੰਦੇ ਹੋਏ ਵੀ ਸਾਡੇ ਵਿੱਚ ਭਰਾਵਾਂ ਵਰਗਾ ਪਿਆਰ ਸੀ। ਇੱਕ ਦੂਜੇ ਦੇ ਦੁੱਖ ਵਿੱਚ ਖੜਦੇ ਸੀ, ਸੁੱਖ ਵਿੱਚ ਖੜਦੇ ਸੀ। ਤੂੰ ਉਹ ਸਾਰੀਆਂ ਗੱਲਾਂ ਭੁੱਲ ਕੇ ਮੇਰੇ ਤੇ ਸ਼ੱਕ ਕੀਤਾ। ਤੇ ਮੈਨੂੰ ਇਹ ਕਿਹਾ ਕਿ ਆਪਣੀ ਸ਼ਕਲ ਨਾ ਦਿਖਾਈ ਕਦੇ। ਇਹ ਵੀ ਨਹੀਂ ਸੋਚਿਆ ਕਿ ਤੇਰੀ ਇੰਨੀ ਗੱਲ ਕਹਿਣ ਤੋਂ ਬਾਅਦ ਮੇਰੇ ਤੇ ਕੀ ਬੀਤੀ ਹੋਊਗੀ। ਮੈਂ ਮੰਨ ਕਿ ਤੇਰੇ ਤੇ ਕੀ ਬੀਤੀ ਹੋਏਗੀ, ਪਰ ਕਦੇ ਤੂੰ ਇਹ ਸੋਚਿਆ ਕਿ ਤੇਥੋਂ ਦੂਰ ਰਹਿ ਕੇ ਮੇਰੇ ਤੇ ਕੀ ਬੀਤੀ ਹੋਏਗੀ? ਮੈਂ ਕਿਹੜਾ ਖੁਸ਼ ਸੀ।
ਮੈਂ ਤੋਂ ਦੂਰ ਰਹਿ ਕੇ ਖੁਸ਼ ਨਹੀਂ ਸੀ, ਪਰ ਦੂਰ ਰਿਹਾ ਨਾ, ਮੇਰੀ ਗੱਲ ਨਹੀਂ ਸੁਣੀ, ਉੱਤੋਂ ਮੇਰੇ ਤੇ ਸ਼ੱਕ ਵੀ ਕੀਤਾ। ਮੇਰੀ ਅਕਲ ਤੇ ਪੜਦਾ ਪੈ ਗਿਆ ਸੀ, ਮੈਂ ਦੀਨ ਦਿਆਲ ਦੀ ਚਾਲ ਨੂੰ ਸਮਝ ਨਹੀਂ ਸਕਿਆ, ਤੇ ਇਸ ਗੱਲ ਦਾ ਅਫਸੋਸ ਮੈਨੂੰ ਰਹਿੰਦੀ ਦੁਨੀਆ ਤੱਕ ਰਹੇਗਾ, ਤੇ ਉਸ ਤੋਂ ਵੀ ਜ਼ਿਆਦਾ ਦੁੱਖ ਮੈਨੂੰ ਇਸ ਗੱਲ ਦਾ ਹੋਏਗਾ ਕਿ ਤੂੰ ਮਾਫ ਨਹੀਂ ਕੀਤਾ। ਮੈਂ ਤੈਨੂੰ ਮਾਫ ਕਰਨ ਵਾਲਾ ਕੌਣ ਹੁੰਦਾ ਬਲਰਾਜ, ਮੈਂ ਤਾਂ ਉਹੀ ਕੁਛ ਕੀਤਾ ਤੇ ਉਹੀ ਕੁਛ ਕਰ ਰਿਹਾ ਜੋ ਤੂੰ ਮੈਨੂੰ ਕਿਹਾ ਸੀ। ਜਾ ਰਿਹਾ ਮੈਂ ਇੱਥੋਂ ਬਹੁਤ ਦੂਰ, ਇੰਨੀ ਦੂਰ ਜਿੱਥੋਂ ਤੈਨੂੰ ਮੇਰੀ ਸ਼ਕਲ ਨਾ ਦਿਖਾਈ ਦੇਵੇ। ਇਹ ਕਿਹਾ ਸੀ ਨਾ ਤੂੰ, ਬਸ ਮੈਨੂੰ ਇੱਕੋ ਗੱਲ ਦੀ ਖੁਸ਼ੀ ਹੈ ਕਿ ਮੈਂ ਜਾਣ ਤੋਂ ਪਹਿਲਾਂ ਦੀਨ ਦਿਆਲ ਦੀ ਅਸਲੀਅਤ ਤੇਰੇ ਸਾਹਮਣੇ ਨੰਗੀ ਕਰ ਦਿੱਤੀ ਹੈ। ਮੈਂ ਸਾਰਾ ਕੁਝ ਛੱਡ ਕੇ ਬਹੁਤ ਦੂਰ ਜਾ ਰਿਹਾ। ਨਹੀਂ ਧਰਮ ਸਿੰਘ, ਨਹੀਂ, ਮੈਂ ਤੈਨੂੰ ਕਿੱਥੇ ਨਹੀਂ ਜਾਣ ਦਿਆਂਗਾ, ਤੂੰ ਕਿੱਥੇ ਨਹੀਂ ਜਾ ਰਿਹਾ। ਮੈਂ ਫੈਸਲਾ ਹੀ ਨਹੀਂ ਕੀਤਾ ਬਲਰਾਜ, ਮੈਂ ਤੇ ਇਸ ਘਰ ਦਾ ਤੇ ਜ਼ਮੀਨ ਦਾ ਬਿਆਨਾ ਵੀ ਲੈ ਲਿਆ, ਹੁਣ ਤਾਂ ਮੈਨੂੰ ਕੋਈ ਚਾਹ ਕੇ ਵੀ ਨਹੀਂ ਰੋਕ ਸਕਦਾ। ਨਹੀਂ ਧਰਮ ਸਿੰਘ, ਤੂੰ ਇਹ ਕੀ ਕਹਿ ਰਿਹਾ, ਮੇਰੀ ਗਲਤੀ ਦੀ ਐਡੀ ਵੱਡੀ ਸਜ਼ਾ ਨਾ ਦੇ ਮੈਨੂੰ ਕਿ ਮੈਂ ਆਪਣੇ ਆਪ ਨੂੰ ਮਾਫ ਨਾ ਕਰ ਸਕਾਂ। ਰੱਬ ਦੇ ਵਾਸਤੇ ਰੁਕ ਜਾ ਧਰਮ ਸਿੰਘ, ਰੁਕ ਜਾ ਰੱਬ ਦੇ ਵਾਸਤੇ, ਤੈਨੂੰ ਮੇਰੀ ਸੌ ਸਾਡੀ ਯਾਰੀ ਦਾ ਵਾਸਤੇ ਤੈਨੂੰ ਰੁਕ ਜਾ। ਗੁਰਮੀਤ, ਸਮਝਾ ਇਸ ਪਾਗਲ ਨੂੰ, ਮੇਰੀ ਤਾਂ ਨਹੀਂ ਸੁਣਦਾ, ਤੇਰੀ ਜ਼ਰੂਰ ਸੁਣ ਲੇਗਾ। ਕੋਈ ਨਾ ਵੀਰ ਜੀ, ਮੈਂ ਜ਼ਰੂਰ ਸਮਝਾਵਾਂਗੀ। ਇਹ ਵੀ ਤੁਹਾਡੇ ਤੋਂ ਦੂਰ ਰਹਿ ਕੇ ਕਿੱਥੇ ਖੁਸ਼ ਰਹਿ ਸਕਦੇ ਨੇ, ਹੁਣ ਅਸੀਂ ਬਿਲਕੁਲ ਨਹੀਂ ਜਾਵਾਂਗੇ। ਅੱਜ ਪਿੰਕੀ ਨੂੰ ਦੇਖਣ ਵਾਲੇ ਆ ਰਹੇ ਨੇ, ਤੁਸੀਂ ਦੋਹਾਂ ਨੇ ਜ਼ਰੂਰ ਆਉਣਾ, ਮੈਂ ਇੰਤਜ਼ਾਰ ਕਰਾਂਗਾ। ਠੀਕ ਹੈ ਵੀਰ ਜੀ। ਦੇਖ ਪੀਏ, ਮੈਂ ਮੁੰਡੇ ਨੂੰ ਸਮਝਾ ਦਿੱਤਾ ਸੀ ਕਿ ਮੇਰੀ ਧੀ ਦੇਖ ਨਹੀਂ ਸਕਦੀ, ਉਹਨੇ ਵਿਆਹ ਵਾਸਤੇ ਫੇਰ ਵੀ ਹਾਂ ਕਰ ਦਿੱਤੀ। ਉਹ ਬੜਾ ਸਭ ਮੁੰਡਾ ਹੈ। ਬਾਪੂ, ਕਿਉਂ ਤੂੰ ਮੈਨੂੰ ਘਰੋਂ ਕੱਢਣ ਵਾਲੀ ਗੱਲ ਕਰੀ ਜਾਂਦਾ? ਨਾ ਧੀਏ, ਕਦੇ ਕਿਸੇ ਬਾਪ ਨੇ ਚਾਹਿਆ ਕਿ ਸਾਰੀ ਜ਼ਿੰਦਗੀ ਉਹਦੀ ਧੀ ਉਹਦੇ ਕੋਲੇ ਬੈਠੀ ਰਹੇ? ਨਹੀਂ ਬਾਪੂ। ਤੇ ਫਿਰ ਤੇਰਾ ਵਿਆਹ ਤੇ ਕਰਨਾ ਹੀ ਆ ਨਾ? ਪਰ ਬਾਪੂ,
ਤੈਨੂੰ ਛੱਡ ਕੇ ਕਿਵੇਂ ਜਾ ਪਾਵਾਂਗੀ ਮੈਂ? ਓਏ ਹੋ ਸਕਦਾ ਇਹਦੀ ਤੈਨੂੰ ਜ਼ਰੂਰਤ ਹੀ ਨਾ ਪਵੇ। ਬਾਪੂ ਫੇਰ ਕੀ ਤੂੰ ਮੈਨੂੰ ਵਿਆਹਣ ਤੋਂ ਬਾਅਦ ਵੀ ਘਰੇ ਬਿਠਾਈ ਰੱਖੇਗਾ? ਓਏ ਨਾ ਪੁੱਤ ਨਾ, ਉਹ ਮੁੰਡੇ ਦਾ ਅੱਗੇ ਪਿੱਛੇ ਕੁਝ ਵੀ ਨਹੀਂ ਹੈ, ਹੋ ਸਕਦਾ ਉਹ ਆਪਣੇ ਨਾਲ ਹੀ ਰਹੇ। ਫੇਰ ਠੀਕ ਹੈ, ਫੇਰ ਆਪਾਂ ਦੋਵੇਂ ਮਨਾ ਲਾਂਗੇ ਉਹਨੂੰ। ਇਸੇ ਲਈ ਤੇ ਮੈਂ ਖੁਸ਼ ਹਾਂ। ਪਰ ਬਾਪੂ ਇੱਕ ਅੰਨੀ ਲੜਕੀ ਦੇ ਨਾਲ ਜ਼ਿੰਦਗੀ ਗੁਜ਼ਾਰਨ ਵਾਲੇ ਅਜਿਹੇ ਬਹੁਤ ਘੱਟ ਲੋਕ ਹੋਣੇ ਨੇ ਨਾ ਦੁਨੀਆ 'ਚ। ਉਹ ਬਸ ਤੂੰ ਆਪਣੀਆਂ ਝੱਲੀਆਂ ਗੱਲਾਂ ਨਾ ਬੋਲਿਆ ਕਰ। ਝੱਲੀ ਗੱਲ ਕਿੱਥੇ ਆ ਬਾਪੂ, ਸੱਚ ਹੀ ਤੇ ਕਹਿ ਰਹੀ ਹਾਂ, ਅੰਨੀ ਤੇ ਹੈਗੀ ਆ ਮੈਂ। ਓਏ ਤੂੰ ਫੇਰ ਆਪਣੀਆਂ ਝੱਲੀਆਂ ਗੱਲਾਂ ਸ਼ੁਰੂ ਕਰ ਦਿੱਤੀਆਂ ਨੇ। ਅੱਜ ਉਹਨਾਂ ਨੇ ਆਉਣਾ ਤੇ ਨਾਲੇ ਤੂੰ ਉਹਨੂੰ ਦੇਖ ਲਵੀਂ। ਬਾਪੂ ਚੁੱਪ ਕਿਉਂ ਕਰ ਗਿਆ, ਅੱਗੇ ਬੋਲ ਨਾ। ਨਹੀਂ ਨਹੀਂ, ਮੇਰਾ ਮਤਲਬ ਹੈ ਕਿ ਤੂੰ ਉਹਦੇ ਨਾਲ ਗੱਲ ਕਰ ਲਵੀ, ਹਾਲ ਦੀ ਘੜੀ ਤੂੰ ਤਿਆਰੀ ਕਰ। ਮੈਂ ਕਾਹਦੀ ਤਿਆਰੀ ਕਰਨੀ ਹੈ ਬਾਪੂ, ਤਿਆਰੀ ਤਾਂ ਹੁਣ ਤੂੰ ਕਰਨੀ ਹੈ ਧੀ ਨੂੰ ਤੋਰਨ ਦੀ। ਵੇਖ ਕੇ ਹੰਝੂ ਭਰੀਆਂ ਅੱਖਾਂ, ਬੋਲੀਏ ਸ਼ਹਿਨਾ ਭੂਆ, ਮੈਂ ਤੇਰੇ ਕਹਿਣ ਤੇ ਮੁੰਡੇ ਨੂੰ ਬੁਲਾਇਆ, ਕੋਈ ਊਚ ਨੀਚ ਨਾ ਹੋ ਜੇ। ਓਹੋ ਨੀ, ਮੈਂ ਵੀ ਤਾਂ ਮੁੰਡਾ ਦੇਖਣ ਨੂੰ ਹੀ ਬੁਲਾਇਆ, ਮੈਂ ਕਿਹੜਾ ਊਚ ਨੀਚ ਦਾ ਪਾੜਾ ਖੇਡਣ ਨੂੰ ਬੁਲਾਇਆ। ਮਜ਼ਾਕ ਦੇਖ ਕਿਵੇਂ ਕਰਦੀ ਆ। ਮੇਰਾ ਮਤਲਬ ਤਾਂ ਇਹ ਸੀ ਵੀ ਕੋਈ ਇਹੋ ਜਿਹੀ ਗੱਲ ਨਾ ਹੋ ਜੇ ਉਹਨਾਂ ਨੂੰ ਬੁਰੀ ਲੱਗੇ। ਚੰਗਾ ਬਾਬਾ, ਪਰ ਮੇਰੀ ਇੱਕ ਗੱਲ ਤੂੰ ਸੁਣ ਲੈ, ਜੇ ਮੈਨੂੰ ਮੁੰਡਾ ਜਚਿਆ ਨਾ ਤਾਂ ਉਹਨੂੰ ਸ਼ਗਨ ਪਾਵਾਂਗੇ, ਕਿਤੇ ਐ ਨਾ ਹੋਵੇ ਉਹ ਤਿਆਰੀ ਕਰਕੇ ਆਉਣ। ਇਹ ਤਾਂ ਤੇਰੀ ਗੱਲ ਪੱਕੀ ਆ, ਜੇ ਉਹਨਾਂ ਨੂੰ ਪਿੰਕੀ ਪਸੰਦ ਆਊ ਤਾਂ ਹੀ ਸ਼ਗਨ ਕਰਨਗੇ। ਪਰ ਬਲਰਾਜ ਨੂੰ ਮੈਂ ਜਾਣਦੀ ਹਾਂ, ਜਿੰਨੇ ਮੁੰਡੇ ਮੈਂ ਦਿਖਾਏ ਬੜਾ ਮਜ਼ਾਕ ਉਡਾਇਆ ਉਹਨੇ। ਓਹੋ, ਇਸ ਵਾਰੀ ਤਾਂ ਮੈਂ ਵਿੱਚ ਆ, ਕੁਛ ਨੀ ਹੁੰਦਾ, ਮੁੰਡੇ ਦੀ ਪੁੱਛ ਪੜਤਾਲ ਤਾਂ ਮੈਂ ਕਰਨੀ ਹੈ ਨਾ, ਸਮਝੀ? ਠੀਕ ਹੈ, ਸ਼ਾਮ ਨੂੰ ਮੁੰਡਾ ਆਜੂ, ਤੂੰ ਤਿਆਰੀ ਕਰ ਲੈ। ਲੈ ਤਿਆਰੀਆਂ ਤੁਲੀਆਂ ਤਾਂ ਹੋਈਆਂ ਪਈਆਂ। ਚੰਗਾ, ਨਹੀਂ ਹੁਣ ਚਾਹ ਤਾਂ ਫੂਕ ਜਾ। ਨੀ ਫੂਕ ਲੂੰਗੀ ਫੂਕ ਲੂੰਗੀ, ਪਹਿਲਾਂ ਦੇਖ ਦਿਖਾਈ ਤਾਂ ਹੋ ਜੇ। ਭੂਆ ਵੀ ਬਸ ਘੋੜੇ ਦੀ ਸਵਾਰ ਰਹਿੰਦੀ ਹੈ। ਲੋ ਨੱਚ ਲੋ ਬਿਨਾ ਢੋਲ ਦੇ। ਕੀ ਹੋਇਆ ਪ੍ਰੀਤ? ਦੀਦੀ ਤੁਹਾਨੂੰ ਤਾਂ ਮੁੰਡੇ ਦੇਖਣ ਦਿਖਾਉਣ ਦਾ ਇੰਨਾ ਐਕਸਪੀਰੀਅੰਸ ਹੈ, ਤੁਸੀਂ ਏਦਾਂ ਬੈਠੇ ਹੋਏ ਹੋ। ਹੋਰ ਕਿਵੇਂ ਬੈਠਾ ਮੈਂ? ਮਤਲਬ ਹੈ ਮੁੰਡੇ ਵਾਲੇ ਤੁਹਾਨੂੰ ਦੇਖਣ ਲਈ ਕਿਸੇ ਵੀ ਟਾਈਮ ਆ ਸਕਦੇ ਆ, ਤੇ ਤੁਸੀਂ ਇਹ ਵੱਟੋ ਵੱਟ ਜੀ ਚੁੰਨੀ ਲਿੱਤੀ ਹੋਈ ਹੈ ਕਿ ਤਿਆਰ ਹੋ ਜਾਓ। ਨਹੀਂ ਪ੍ਰੀਤ, ਮੈਂ ਐਵੇਂ ਠੀਕ ਆ ਬਸ। ਓਫੋ ਦੀਦੀ, ਇੰਨੀਆਂ ਭੋਲੀਆਂ ਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ? ਜਰਾ ਉੱਠ ਕੇ ਤਿਆਰ ਹੋ ਜਾਓ,
ਕੋਈ ਘੈਂਟ ਜਿਹਾ ਸੂਟ ਪਾਓ, ਵਾਲਾਂ ਨੂੰ ਸਵਾਰੋ, ਕੋਈ ਵਧੀਆ ਜਿਹਾ ਹੇਅਰ ਸਟਾਈਲ ਬਣਾਓ, ਮੂੰਹ ਤੇ ਕਰੀਮ ਸ਼ਰੀਮ ਲਗਾਓ, ਸਭ ਤੋਂ ਪਹਿਲਾਂ ਆਪਣੇ ਫੇਸ ਤੇ ਇੱਕ ਸਮਾਈਲ ਚਿਪਕਾਓ। ਮਤਲਬ ਤੁਹਾਨੂੰ ਦੇਖ ਕੇ ਮੁੰਡਾ ਕਵੇ ਇਸ ਦੀ ਕੁੜੀ ਨਾਲ ਵਿਆਹ ਕਰਾਉਣਾ, ਨਹੀਂ ਤਾਂ ਮੈਂ ਜ਼ਹਿਰ ਖਾ ਕੇ ਮਰ ਜਾਊਂਗਾ। ਪ੍ਰੀਤ, ਮੈਂ ਜਿਵੇਂ ਵੀ ਹੈਗੀ ਆ ਮੈਂ ਇੱਦਾਂ ਹੀ ਜਾਵਾਂਗੀ। ਦੀਦੀ, ਕਿਉਂ ਤੁਸੀਂ ਕੋਈ ਨੱਟ ਲਾਈ ਹੋਈ ਹੈ? ਕਮਾਲ ਹੈ ਯਾਰ, ਦੇਖ ਦਿਖਾਈ ਹੋਵੇ ਤਾਂ ਕੁੜੀ ਤਾਂ ਬਿਊਟੀ ਪਾਰਲਰ ਦਾ ਖਹਿੜਾ ਨਹੀਂ ਛੱਡਦੀ। ਤੁਸੀਂ ਕਹਿੰਦੇ ਮੈਂ ਤਿਆਰ ਨਹੀਂ ਹੋਣਾ? ਦੀਦੀ, ਪਲੀਜ਼ ਉੱਠ ਕੇ ਤਿਆਰ ਹੋ ਜਾਓ, ਨਹੀਂ ਤਾਂ ਮੈਂ ਮੰਮੀ ਬਣ ਜਾਣਾ ਦੇਖ ਲਈ। ਮੰਮੀ ਦਾ ਗੁੱਸਾ ਤੁਹਾਨੂੰ ਪਤਾ ਹੀ ਹੈ ਫਿਰ। ਪ੍ਰੀਤ, ਤੂੰ ਕਿਉਂ ਮੈਨੂੰ ਤੰਗ ਕਰੀ ਜਾ ਰਹੀ ਹੈ? ਦੀਦੀ, ਤੁਸੀਂ ਕਿਉਂ ਨਹੀਂ ਮੰਨਦੇ ਪਏ? ਮੈਂ ਇਹ ਸਮਝਾਂ ਕਿ ਤੁਸੀਂ ਸਿਰਫ ਫਾਰਮੈਲਿਟੀ ਲਈ ਹਾਂ ਕੀਤੀ ਹੈ। ਕਿਹੋ ਜਿਹੀ ਗੱਲ ਹੈ? ਨਹੀਂ ਨਹੀਂ ਪ੍ਰੀਤ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਇਹੀ ਗੱਲ ਹੈ। ਨਹੀਂ ਪ੍ਰੀਤ, ਜਿਹੋ ਜਿਹੀ ਕੋਈ ਗੱਲ ਨਹੀਂ ਹੈ ਤਾਂ ਤਿਆਰ ਕਿਉਂ ਨਹੀਂ ਹੋ ਰਹੇ? ਤਿਆਰ ਹੋਣਾ ਜ਼ਰੂਰੀ ਹੈ। ਹਾਂ, ਜ਼ਰੂਰੀ ਹੈ। ਪਲੀਜ਼ ਦੀਦੀ, ਅਸੀਂ ਆਲਰੇਡੀ ਲੇਟ ਆ, ਉੱਠੋ ਔਰ ਤਿਆਰ ਹੋ ਜਾਓ। ਚਲੋ ਮੈਂ ਹੈਲਪ ਕਰਦੀ ਹਾਂ, ਪਲੀਜ਼। ਅੰਦਰੋਂ ਭਾਵੇਂ ਦਿਲ ਚ ਲੱਡੂ ਫੁੱਟ ਰਹੇ ਹੋਣ, ਤਿਆਰ ਹੋਣਾ ਜ਼ਰੂਰੀ ਹੈ। ਚਲੋ ਮੈਂ ਤੈਨੂੰ ਕਹਿਦਾ ਰਿਹਾ, ਮੈਂ ਤੈਨੂੰ ਕਹਿਦਾ ਰਿਹਾ, ਸਿੰਘ ਗਲਤ ਨਹੀਂ ਹੋ ਸਕਦਾ, ਸਿੰਘ ਗਲਤ ਨਹੀਂ ਹੋ ਸਕਦਾ, ਪਰ ਤੂੰ ਮੇਰੀ ਇੱਕ ਨਹੀਂ ਸੁਣੀ, ਤੂੰ ਮੇਰੀ ਇੱਕ ਨਹੀਂ ਸੁਣੀ, ਬਲਕਿ ਉਸ ਨੂੰ ਬੁਰਾ ਭਲਾ ਕਹਿੰਦੀ ਰਹੀ, ਬੁਰਾ ਭਲਾ ਕਹਿੰਦੀ ਰਹੀ, ਮੈਂ ਵੀ ਤੇਰੀਆਂ ਗੱਲਾਂ ਦੇ ਵਿੱਚ ਆ ਕੇ ਉਹਦੇ ਨਾਲ ਬੁਰਾ ਸਲੂਕ ਕੀਤਾ, ਬੁਰਾ ਸਲੂਕ ਕੀਤਾ। ਇਹ ਜੋ ਹਾਲਾਤ ਬਣੇ ਹੈ ਨਾ, ਇਹ ਜੋ ਹਾਲਾਤ, ਇਸ ਦੀ ਜ਼ਿੰਮੇਦਾਰ ਤੂੰ ਆਪ ਹੈ, ਇਸ ਦੀ ਜ਼ਿੰਮੇਦਾਰ ਤੂੰ ਆਪ ਹੈ। ਭਰਜਾਈ, ਕਿਹੜੀ ਸੋਚਾਂ 'ਚ ਡੁੱਬੀ ਪਈ ਹੈ? ਤੂੰ ਚਿੰਤਾ ਨਾ ਕਰ, ਮੈਂ ਸਾਰਾ ਘਰ ਸਾਫ਼ ਕਰਾ ਦਿੱਤਾ ਹੈ। ਦੇਖੀ, ਜਦੋਂ ਮੁੰਡੇ ਵਾਲੇ ਆਣਗੇ ਨਾ ਤੇ ਆਪਣਾ ਘਰ ਦੇਖ ਕੇ ਖੁਸ਼ ਹੋ ਜਾਣਗੇ। ਹਰਨਾ, ਮੈਨੂੰ ਦੇਖ ਦਿਖਾਈ ਦੀ ਚਿੰਤਾ ਨਹੀਂ। ਫਿਰ ਕੀ ਗੱਲ ਹੈ? ਸੋਚ ਰਹੀ ਹਾਂ ਕਿ ਜੇ ਧਰਮ ਸਿੰਘ ਨਾ ਆਇਆ ਤਾਂ ਇਹਨਾਂ ਦਾ ਤਾਂ ਬਹੁਤ ਦਿਲ ਦੁਖੇਗਾ। ਸਾਰੀ ਰਾਤ ਮੇਰੇ ਨਾਲ ਇਸੇ ਗੱਲ ਤੇ ਲੜਦੇ ਰਹੇ, ਬਸ ਧਰਮ ਸਿੰਘ ਦੀਆਂ ਗੱਲਾਂ ਕਰਦੇ ਰਹੇ ਨੇ। ਭਰਜਾਈ, ਧਰਮ ਵੀਰ ਜੀ ਜ਼ਰੂਰ ਆਣਗੇ, ਨਾਲੇ ਉਹਨਾਂ ਦੀ ਨਾਰਾਜ਼ਗੀ ਵੀਰ ਜੀ ਨਾਲ ਹੈ, ਇਹਨਾਂ ਕੁੜੀਆਂ ਨਾਲ ਥੋੜ੍ਹੀ। ਭਰਜਾਈ, ਮੇਰਾ ਤਾਂ ਦਿਲ ਕਹਿੰਦਾ ਕਿ ਉਹਨਾਂ ਕੋਲ ਰਿਹਾ ਨਹੀਂ ਜਾਣਾ। ਦਿਲ ਤਾਂ ਮੇਰਾ ਵੀ ਇਹੀ ਕਹਿੰਦਾ, ਪਰ ਦਿਮਾਗ ਕਹਿੰਦਾ ਕਿ ਜੇ ਉਹ ਨਾ ਆਇਆ ਫਿਰ ਬਸ ਇਸੇ ਗੱਲ ਦੀ ਚਿੰਤਾ ਲੱਗੀ ਹੋਈ ਹੈ। ਹੁਣ ਤੱਕ ਜੋ ਹੋਇਆ ਸੋ ਹੋਇਆ, ਪਰ ਹੁਣ ਤਾਂ ਸਭ ਕੁਝ ਠੀਕ ਹੋ ਰਿਹਾ ਨਾ। ਕਿੰਨਾ ਚੰਗਾ ਹੋਵੇ ਜੇ ਧਰਮ ਸਿੰਘ ਸਾਰਾ ਗੁੱਸਾ ਭੁੱਲ ਕੇ ਸਾਡੇ ਨਾਲ ਆ ਮਿਲੇ ਤਾਂ। ਰਜਾਈ, ਧਰਮਵੀਰ ਜੀ ਸਾਡੇ ਤੋਂ ਕਦੇ ਵੱਖ ਹੈ ਹੀ ਨਹੀਂ ਸੀ, ਉਹ ਤਾਂ ਹਮੇਸ਼ਾ ਸਾਡੇ ਨਾਲ ਸੀ। ਨਾਲੇ ਨਾਰਾਜ਼ਗੀ ਹੈ, ਕੋਈ ਲੜਾਈ ਥੋੜੀ। ਦੇਖੀ, ਧਰਮਵੀਰ ਜੀ ਜ਼ਰੂਰ ਆਣਗੇ,
ਮੈਨੂੰ ਪੱਕਾ ਯਕੀਨ ਹੈ। ਕਿੱਥੇ ਜਾ ਰਹੀ ਹੈ? ਧਰਮ ਸਿੰਘ ਦੇ ਘਰ। ਪਰ ਵੀਰ ਜੀ ਹੋ ਤਾਂ ਆਏ ਨੇ। ਫਿਰ ਕੀ ਹੋਇਆ? ਮੈਨੂੰ ਵੀ ਤਾਂ ਜਾਣਾ ਚਾਹੀਦਾ। ਅਸਲੀ ਗੁਨਾਹਗਾਰ ਤਾਂ ਉਹਦੀ ਮੈਂ ਹੀ ਹਾਂ ਨਾ। ਮੈਂ ਉਹਨੂੰ ਪਤਾ ਨਹੀਂ ਕੀ ਕੁਝ ਕਹਿੰਦੀ ਰਹੀ। ਮੈਂ ਅਜੇ ਤੱਕ ਉਹਦੇ ਕੋਲੋਂ ਮਾਫੀ ਤੱਕ ਵੀ ਨਹੀਂ ਮੰਗੀ। ਤਰਨ ਸਿਆ ਘਰ ਦੇ ਮੂਹਰੇ ਦੀ ਲੰਘ ਰਿਹਾ, ਅੰਦਰ ਕਿਉਂ ਨਹੀਂ ਆ ਰਹੇ? ਮੈਂ ਤੇਰੇ ਕੋਲ ਹੀ ਆ ਰਹੀ ਸੀ। ਮੈਨੂੰ ਮਾਫ ਕਰ ਦੇ ਤਰਨ ਸਿਆ, ਮੈਨੂੰ ਮਾਫ ਕਰ ਦੇ। ਨਾ ਨਾ ਭਰਜਾਈ, ਤੂੰ ਮੇਰੇ ਕੋਲ ਮਾਫੀ ਕਿਉਂ ਮੰਗਦੀ ਹੈ? ਤੁਹਾਡੇ ਦੋਹਾਂ ਵਿੱਚ ਜੋ ਕੁਝ ਵੀ ਹੋਇਆ ਸੀ ਉਹਦੀ ਅਸਲੀ ਵਜ੍ਹਾ ਤਾਂ ਮੈਂ ਹੀ ਸੀ ਨਾ। ਮੈਂ ਹੀ ਤੈਨੂੰ ਗਲਤ ਸਮਝ ਬੈਠੀ ਸੀ। ਤੇਰੇ ਅੰਦਰਲੇ ਸੱਚ ਨੂੰ ਪਛਾਣ ਹੀ ਨਹੀਂ ਸਕੀ। ਪਤਾ ਨਹੀਂ ਕੀ ਕੁਝ ਸੋਚਦੀ ਰਹੀ ਤੇਰੇ ਬਾਰੇ। ਤੇ ਤੂੰ ਸਾਡੇ ਪਰਿਵਾਰ ਬਾਰੇ ਇੰਨਾ ਕੁਝ ਸੋਚਦਾ ਰਿਹਾ। ਨਾ ਭਾਬੀ, ਐਵੇਂ ਕਿਉਂ ਮੈਨੂੰ ਉੱਤੋਂ ਚੱਕੀ ਜਾਂਦੀ ਹੈ? ਮੈਂ ਜੋ ਕੁਝ ਵੀ ਕੀਤਾ ਆਪਣਾ ਫਰਜ਼ ਪੂਰਾ ਕੀਤਾ। ਹੋਰ ਮੈਂ ਕੁਝ ਨਹੀਂ ਕੀਤਾ। ਇਸੇ ਕਰਕੇ ਤਾਂ ਮੇਰੀਆਂ ਨਜ਼ਰਾਂ ਵਿੱਚ ਤੇਰਾ ਦਰਜਾ ਹੋਰ ਵੀ ਉੱਚਾ ਹੋ ਗਿਆ। ਮੈਂ ਤੈਨੂੰ ਇੰਨਾ ਕੁਝ ਬੋਲਦੀ ਰਹੀ ਤੇ ਤੂੰ ਚੁੱਪ ਚਾਪ ਸੁਣਦਾ ਰਿਹਾ। ਤੇ ਆਪਣੇ ਫਰਜ਼ ਪੂਰੇ ਕਰੀ ਗਿਆ। ਅਸੀਂ ਆਪਣੇ ਫਰਜ਼ ਭੁੱਲ ਕੇ ਤੇਰੇ ਬਾਰੇ ਪਤਾ ਨਹੀਂ ਕੀ ਕੁਝ ਸੋਚਦੇ ਰਹੇ। ਮੈਨੂੰ ਮਾਫ ਕਰ ਦੇ ਧਰਮ ਸਿਆ, ਮਾਫ ਕਰ ਦੇ ਮੈਨੂੰ। ਦੇ ਗੁਰਮੀਤ, ਧੀ ਦੀ ਦੇਖ ਦਿਖਾਈ। ਜੇ ਤੂੰ ਇੱਥੇ ਘਰ ਬੈਠੀ ਰਹੇਗੀ ਤਾਂ ਕੀ ਸੋਚਣਗੇ ਉਹ? ਤੇ ਧੀ ਤੁਹਾਡੀ ਵੀ ਤਾਂ ਹੈ ਨਾ, ਤੁਸੀਂ ਕਿਉਂ ਨਹੀਂ ਜਾਂਦੇ ਫਿਰ? ਓਹੋ ਬਾਬਾ, ਮੇਰੇ ਗੱਲ ਕਿਉਂ ਕਰਦੀ ਹੈ? ਮੇਰੀ ਗੱਲ ਕੁਛ ਹੋਰ ਹੈ, ਮੈਂ ਇੱਥੇ ਖੜ ਕੇ ਦੇਖ ਲੂੰਗਾ ਨਾ। ਜਾ ਤੂੰ। ਕਿਉਂ, ਉੱਥੇ ਜਾਂਦੇ ਨੂੰ ਸ਼ਰਮ ਆਉਂਦੀ ਹੈ ਤੁਹਾਨੂੰ? ਫੇਰ ਉਹੀ ਗੱਲ, ਮੈਂ ਵੀ ਨਹੀਂ ਜਾਣਾ ਤੁਹਾਡੇ ਬਿਨਾਂ। ਇਹ ਮੇਰਾ ਵੀ ਆਖਰੀ ਫੈਸਲਾ ਹੈ। ਧਰਮੀ ਬਾਬਲ ਡੋਲੀ ਪਾਇਆ ਆਪਣਾ।
ਰੰਗਾਂ